अस्सलाम वालेकुम, क्या हाल है भाई साहब दा। वेलकम टू अनदर व्लॉग। उम्मीद करना थी सारे ठीक होवोगे। लो जी भाई, असि गए हैं 8-9 बजे ते नहा नू लिया वा, ते अज असि जाना भाई बकरा मंडी बकरे लवन। बकरे लै के आने असि, ते अंश भाई भी हो गए डैडी। अंश भाई कहने तुम दिखाने हैं, ए देखो, ए मेरे ताए जी का बेटा अंश भाई। अस्सलाम वालेकुम गाइस, कैसे हैं आप सब? ठीक हैं? ते ए भाई हुण तैयार श्यार हो गए ने, आपां भी रेडी शेडी हो गए हैं, टोपी शोपी ले चलिए लिए। आहो चल यार, कड़ी मोटरसाइकिल बाहर चलिए। असि हुण रेडी शेडी हो गए हैं, चाचे नूं पुछिए ते मोटरसाइकिल मारिए, केक चलिए फिर मंडी। Two hours later. चलो जी भाई, मंडी असि हुण गए हैं। हाँ, ते काफी रश लगा हुआ वै देखो, ते असि हुण चलदे हां अंदर। अंदर जा के देखने हां कि अंदर दे समाचार वगैरह ने। ते ए देखो, सारे बंदे आपदे आपदे जानवर लैके इत्थे मंडी आए हुए ने। ए देखो, छोटे छोटे जानवर ने इत्थे। ए देखो, इत्थे हर तरह जानवर वगैरह मिलदा वा। ए भेड़ां आ गईयां वा, भेड़ां दे बच्चे छोटे छोटे। ए देखो किस तरह लगे लैंस। एन साहब ने ला दे थे एंडला कर दी। अच्छा पता नहीं लगना अगले साइया ने झटका मारना ते लै जानी मोटरसाइकिल। वाह जो आप हाथ मालते रह जाएंगे। हाँ भी पहुंच गए हैं, थक गया है मोटरसाइकिल मैच लाई है, थक नहीं भाई। 1.5 घंटे सफर करके आए हैं ते अन साहब ने सारे राम मोटरसाइकिल चलाई, थकना ही सी। चला जाए भाई, हुण असीं अगे चलदे हां। ए वेखो भाई, ए मंडी का सारा व्यू है। ज्यादा भेड़ा ही नजर आ रही आप लैन बकरे हैं। देखो चल चलिए, चाचू की आप लाभदा होगा यार। चलो भाई इतने जाके जो बकरे वगैरह जेडे भी लैने तेन उके दिखावे। मैं क्या शेबी मैंने रस्ते च कहते मैं पिंक कलर का बकरा ला। पिंक कलर का मामा कितों आया? पिंक कलर का बकरा कभी देखा ही? तो तू आप मैंने क्या मामा, मैं तो मजाक कर रहा था। देखो पेड़े पेड़ा कि लगी हैं लैन से। ए देखो इतने ना कटिंग फ्री होंगी है सानू, गुड़ी हवा 500-500 लैके कटाने पेंदे ने। इधर बकरे आ गए भी। साहब कैसे ने बकरे आले? बकरे सही ने, गर्मी ज्यादा। गर्मी तो होनी होनी। नहीं तू ही कुछ चेक चुक कर, बकरे का तेरे नहीं पता भाई इन्ना। वैसे मैनू भी नहीं पता बकरिया का, मैं आज दूसरी दफा मंडी आया वहां। हम देखने की रेट वगैरह मुकदा इन्होंने। चलो जो भी रेट वगैरह मुकया तुम फिर मिला। A few moments later. भाई ये बकरे वगैरह कौन पसंद आए? बकरे का अपच रेट नहीं मिलता भाई, कि कहंदा 190 ते वो चाचू ने किया है कि फाइनल दसो जिस तो घट किसी नहीं दे। उन्हें दूसरे बंदे ने बुलाया मालिक ने, वो आए कहंदा 2 लाख, उन्हें 10,000 वधा दिया। चलो भाई और देख लेने आ मंडी, तो बकरे तो और भी खड़े हुए हैं। है कटिंग वगैरह हो रही है, बकरे इतने बड़े ने। मैं क्या कहते भेड़ा ही तो सारिया कुछ बकरे ऐसे खड़े वे हैं लैन से वे खड़े। तू भी कोई बकरे बकरे जाके 3-4 बार मुल लै। मैं बकरे दे की करना हैं? मैं आपा ईद वास्ते लवांगे जदों तो ईद नेड़े आई वड्डी ईद। भाई ईद तो बड़े महंगे होंगे, उन्हें ले लिया चंगा रह जाएगा। कोई गल नहीं, आप महंगे ले लेंगे। हाँ देखिए कुर्बानी का बकरा सस्ता महंगा नहीं, बकरे का भी चंगे ने। चाचा कह रहे मेरी भी वीडियो बनाओ, मेरे बकरे की प्रमोशन करो। ऐ भाई देखो इतों भी होने इतने बकरे नजर आ रहे हैं, उधर साइड तो भेड़ा नजर आ रही भाई। असि
ਤੁਰਦੇ ਰਹਿਣਾ ਕਿਉਂਕਿ ਤੁਰ ਫਿਰ ਕੇ ਸ਼ਾਇਦ ਵੇਖਾਂਗੇ ਹੁਣ ਜਿਹੜੀ ਸ਼ਾਇਦ ਸਾਨੂੰ ਚੰਗੀ ਲੱਗੀ ਸੀ ਉਹ ਲੈਣੀ ਹੈ ਤੇ ਅਨਸਾਲ ਦੀ ਆਪਾਂ ਉਹਨਾਂ ਦੇ ਅਧਿਕਾਂ ਵਾਜਾ ਨਹੀਂ ਹੈ ਮੱਤ ਹੰਸ ਭਾਈ ਕੈਸੇ ਲਗੇ ਆਪਕੋ ਹਾਂਜੀ ਅਭੀ ਰੇਟ ਵਗੈਰਾ ਚਾਚੂ ਨੇ ਮੁਕਾਨਾ ਇਨਸੇ ਜੇ ਚਾਚੂ ਵਗੈਰਾ ਵੈਸੇ ਇੱਕ ਮਜ਼ੇ ਦੀ ਗੱਲ ਦੱਸਾਂ ਹਾਂ ਤੇਰੇ ਨਾਲ ਸੋਹਣੇ ਬੱਕਰੇ ਚਲੋ ਬੱਕਰੇ ਦਾ ਸੋਹਣੇ ਹੀ ਹੁੰਦੇ ਨੇ ਬੰਦਾ ਤਾਂ ਹੀ ਲੈਂਦਾ ਸੋਹਣੇ ਵੇਖ ਕੇ ਤੇ ਆ ਤਿੰਨਾਂ ਦੀ ਹੁਣ ਗੱਲ ਵਗੈਰਾ ਕਰਨੇ ਆ ਕੀ ਫਾਈਨਲ ਰੇਟ ਵਗੈਰਾ ਕਰਦੇ ਨੇ ਫਾਈਨਲ ਹੋ ਗਿਆ ਦੋਂਦੇ ਨੇ ਹਾਂਜੀ ਦੋਂਦੇ ਦੋਂਦੇ ਤੂੰ ਉਧਰ ਬੈਠਾ ਆ ਤੈਨੂੰ ਕਾਹਦਾ ਪਤਾ ਫਾਈਨਲ ਹੋ ਗਿਆ ਬੱਕਰੇ ਲੈ ਲੈ ਨੇ ਨਾਲੇ ਤੂੰ ਕਹੀ ਜਾ ਰਿਹਾ ਲੈ ਲੈ ਨਾਲੇ ਤਾਂ ਤੇ ਕਹਿ ਰਿਹਾ ਤੂੰ ਲੱਗ ਰਿਹਾ ਸੀ ਮੈਂ ਛਾਵੇਂ ਬਹਿ ਕੇ ਜਾ ਕੇ ਸਕੂਨ ਨਾਲ ਇਹ ਹੁਣ ਗੱਲਾਂ ਪਹਿਲਾ ਰੋਜ਼ਾ ਤੂੰ ਰੱਖਿਆ ਤੇ ਤੈਨੂੰ ਪਹਿਲਾਂ ਹੀ ਲੱਗੀ ਜਾ ਰਿਹਾ ਏ ਯਾਰ ਰੋਜ਼ਾ ਦਾ ਕਿਉਂ ਝੂਠ ਮਾਰੀਆ ਤੂੰ ਵੀ ਭਾਈ ਇੱਕ ਰੋਜ਼ਾ ਛੱਡਿਆ ਸੀ ਮੈਂ ਉਹ ਤੁਹਾਨੂੰ ਦੱਸਿਆ ਸੀ ਤੇ ਬਿਮਾਰ ਵਗੈਰਾ ਸੀ ਤੇ ਹੁਣ ਅਸੀਂ ਬੱਕਰੇ ਵਗੈਰਾ ਲੈਣੇ ਤੇ ਅੰਜ ਸਾਹਿਬ ਦੀ ਨਾ ਤਬੀਅਤ ਜ਼ਿਆਦਾ ਖਰਾਬ ਹੋ ਗਈ ਲੱਗਦਾ ਮੈਨੂੰ ਇਹ ਤਬੀਅਤ ਜਿਗਰਾ ਪੁੱਤਰ ਜਵਾਨ ਹੈਗੇ ਅਸੀਂ ਹਲੇ ਉਹ ਤੇ ਇੱਕ ਬਹਿ ਕੇ ਤਾਂ ਗਿਆ ਸੀ ਹਾਂਜੀ ਸਾਡੀ ਹਲੇ ਤਬੀਅਤ ਨਹੀਂ ਖਰਾਬ ਹੋਈ ਭਾਈ ਸਾਹਿਬ ਵੇਖ ਕੇ ਹੱਸ ਰਹੇ ਨੇ ਅਨ ਸਾਹਿਬ ਨੂੰ ਤੇ ਜੋ ਜੀ ਭਾਈ ਬੱਕਰੇ ਵਗੈਰਾ ਜਦੋਂ ਹੁਣ ਲੈ ਲੈਣੇ ਸੀ ਹੁਣ ਜਾ ਕੇ ਇਹਨੂੰ ਰੱਸੀ ਵਗੈਰਾ ਕਾਰ ਕੁਰ ਕੇ ਤੁੰਦੇ ਵਿੱਚ ਲਾ ਦਿੰਦੇ ਆ 1 hour later ਲੋ ਜੀ ਭਾਈ ਬੱਕਰੇ ਲੈ ਨੇ ਇਹ ਦੇਖੋ ਇਹਨਾਂ ਹੁਣ ਲੱਗ ਲੱਗਿਆ ਲੋਟ ਰਸਕੇ ਵਿੱਚ ਇਹ ਹੁਣ ਇੱਥੇ ਲੋਟ ਰਸਕੇ ਲੈ ਕੇ ਚਲਾਂਗੇ ਪਿੰਡ ਅਬੇ ਕਿੱਧਰ ਜਾਣਾ ਹੈ ਆ ਸੀੜੀ ਆ ਜਾ ਸਾਈਡ ਤੇ ਲਾ ਲੈ ਇਸ ਤਰ੍ਹਾਂ ਹੀ ਇਹਨੂੰ ਲਾ ਦਨੇ ਆ ਵਿੱਚ ਲੈ ਕੇ ਚੱਲਨੇ ਆ ਉੱਥੇ ਹੁਣ ਬੇਲੀ ਜਾ ਕੇ ਇਹਨਾਂ ਨੂੰ ਲਾਵਾਂਗੇ ਉੱਥੇ a few moments later ਚੋ ਜੀ ਭਾਈ ਬੱਕਰੇ ਵਗੈਰਾ ਅਸੀਂ ਲੈਣ ਲੱਗ ਪਏ ਆ ਦੇਖੋ ਇਹ ਬੱਕਰੇ ਲੋਟ ਰਸਕੇ ਅਸੀਂ ਲਾਤ ਕੇ ਤੇ ਹੁਣ ਭਾਈ ਪੈਟਰੋਲ ਪਵਾ ਰਿਹਾ ਵਾ ਤੁਸੀਂ ਜਾ ਰਹੇ ਨੇ ਤੇ ਭਾਈ ਜਾਨ ਜੀ ਜਿਹੜਾ ਵੀ ਕੋਈ ਪੱਤੋ ਅਸੀਂ ਪੱਤੋ ਕੀ ਮੰਡੀ ਤੇ ਗਿਆ ਵਾਂ ਤੇ ਜਿਹੜਾ ਵੀ ਕੋਈ ਭਾਈ ਪੱਤੋ ਕੀ ਦੇ ਨਜ਼ਦੀਕ ਰਹਿੰਦਾ ਤੇ ਪੱਤੋ ਕੀ ਮੰਡੀ ਵਿੱਚ ਵਿਜ਼ਨ ਜ਼ਰੂਰ ਮਾਰੇ ਜਿਨ੍ਹਾਂ ਨੂੰ ਬੱਕਰਿਆਂ ਸ਼ੋਕੇ ਕਿਉਂਕਿ ਇੱਥੋਂ ਅੱਛੇ ਖਾਸੇ ਬੱਕਰੇ ਮਿਲ ਜਾਂਦੇ ਮੁਨਾਸਬ ਰੇਟ ਤੇ ਤੇ ਆ ਭਾਈ ਹੁਣ ਪੈਟਰੋਲ ਪਵਾਉਂਦੇ ਨੇ ਤੇ ਆਪਾਂ ਹੁਣ ਚੱਲਦੇ ਆ ਆਸਤਾ ਦੇ ਸਫ਼ਰ ਦੇ ਦੌਰਾਨ ਤੁਹਾਨੂੰ ਐਸਾ ਵੀਡੀਓ ਦਿਖਾਉਂਦੇ ਜਾਵਾਂਗੇ ਫੜ ਲੋ ਚਲੋ ਜੀ ਭਾਈ ਬੱਕਰੇ ਲੈ ਜਾਂਦੇ ਆ ਇਹ ਹੁਣ ਲੈ ਕੇ ਜਾਂਦੇ ਵਾਹ ਸਥਾਨ ਨੇ ਕਾਬੂਲੀਆਂ ਮਾਸ਼ਾਅੱਲਾ ਬੱਕਰੇ ਸੋਹਣੇ ਆ ਚੈੱਕ ਕਰੋ ਚਲੋ ਜੀ ਗਾਈ ਇਹਨਾਂ ਨੂੰ ਦਿੱਤਾ ਵਾ ਬੰਨ ਆਪਾਂ ਦੇਖੋ ਖੁੱਲੇ ਦੇ ਨਾਲ ਤੇ ਭੁੱਖੇ ਆ ਇਸ ਟਾਈਮ ਨੇ ਫੁੱਲ ਪਰ ਇਹਨਾਂ ਨੂੰ ਪੱਠੇ ਟਾਈਮ ਨਾਲ ਹੀ ਪਾਉਣੇ ਨੇ ਜਿੰਨੇ ਹੋਏ ਅਸੀਂ ਉਹਨਾਂ ਨੂੰ ਪਾਜੇ 3 ਵਜੇ ਤੇ ਇਹਨਾਂ ਨੂੰ ਲਹਿਦਾ ਬੰਨਿਆ ਵਾ ਬਾਕੀ ਸਾਰੇ ਤਾਂ ਉੱਧਰ ਨੇ ਇਹਨਾਂ ਨੂੰ ਤਾਂ ਲਹਿਦਾ ਬੰਨਿਆ ਵਾ ਕਿ ਮੰਡੀ ਵਗੈਰਾ ਜੋ ਵੀ ਜਰਾਸੀਮ ਹੁੰਦੇ ਨਾ ਜਰਾਸੀਮ ਉੱਥੇ ਬਿਮਾਰੀ ਵਗੈਰਾ ਜੋ ਵੀ ਇਹਨਾਂ ਨੂੰ ਲੱਗੀਆਂ ਹੁੰਦੀਆਂ ਵਾ ਅਤੇ ਦਵਾਈਆਂ ਲੈ ਕੇ ਆਉਂਦੀਆਂ ਵਾ ਉਹ ਪਹਿਲੇ ਇਹਨਾਂ ਦੀ ਦਵਾਈਆਂ ਦੇਵਾਂਗੇ ਇਹਨਾਂ ਨੂੰ ਹਫ਼ਤਾ ਕੁ ਸੈਡ ਰੱਖਾਂਗੇ ਇੱਥੇ ਇਹਨਾਂ ਨੂੰ ਇੱਥੇ ਹੀ ਪੱਠੇ ਪੁੱਠੇ ਪਾਵਾਂਗੇ ਜੋ ਵੀ ਚੋਕਰ ਤੂੜੀ ਵਗੈਰਾ ਪਾਣੀ ਹੋਈ ਤੇ ਫਿਰ ਇਹਨਾਂ ਨੂੰ ਜਦੋਂ ਹਫ਼ਤਾ ਕੁ ਲੰਘ ਜਾਏਗਾ ਨਾ ਤੇ ਫਿਰ ਇਹਨਾਂ ਨੂੰ ਉੱਧਰ ਲੈ ਕੇ ਚੱਲਾਂਗੇ ਉਸ ਤੋਂ ਹਫ਼ਤਾ ਕੁ ਪਹਿਲੇ ਨਾ ਇਹ ਇੱਥੇ ਹੀ ਨੇ ਇਹਨਾਂ ਨੂੰ ਰਾਤ ਉੱਥੇ ਅੰਦਰ ਬੰਨਾਂਗੇ ਇਹ ਜਾਲੀ ਬੂਹਾ ਖੋਲ੍ਹ ਕੇ ਅਤੇ ਬਾਕੀ ਇਹ ਇੱਥੇ ਖੜ੍ਹੇ ਰਹਿਣਗੇ ਕਿਉਂਕਿ ਫਿਰ ਐਵੇਂ ਇਹ ਆ ਕਿ ਜੇ ਬਿਮਾਰੀ ਵਗੈਰਾ ਜੋ ਵੀ ਇਹਨਾਂ ਨੂੰ ਹੋਈ ਤਾਂ ਉਸ ਇਸ ਤਰ੍ਹਾਂ ਉਹ ਦੂਸਰੇ ਬਿਮਾਰ ਹੋਣਗੇ ਇਸ ਤਰ੍ਹਾਂ ਸਾਡੇ ਨਾਲ ਪਹਿਲੇ ਹੋਇਆ ਸੀ ਅਸੀਂ ਬੱਕਰੇ ਵਗੈਰਾ ਲੈ ਕੇ ਆਉਂਦੇ ਸੀ ਉਹ ਦੂਸਰੀਆਂ ਬੱਕਰੀਆਂ ਨਾਲ ਛੱਡਤੇ ਅਤੇ ਸਾਡੇ ਇੱਕ ਬੱਕਰੀ ਬਿਮਾਰ ਹੋ ਗਈ ਸੀ ਫਿਰ ਅਸੀਂ ਉਹਨਾਂ ਨੂੰ ਸਾਨੂੰ ਵੇਚਣੀ ਪਈ
ਤੇ ਇਸ ਕਰਕੇ ਅਸੀਂ ਇਸ ਵਾਰੀ ਇਹਨਾਂ ਲੈਦਾ ਹੀ ਕੀਤਾ ਵਾ ਅਤੇ ਆਪਾਂ ਹੁਣ ਅੰਦਰ ਚੱਲਦੇ ਹਾਂ। ਅੰਸ ਜੋ ਕਜ਼ਨ ਸੀ ਮੇਰਾ ਆਇਆ ਸੀ ਲਾਹੌਰੋਂ ਉਹਦਾ ਰੋਦਾ ਸੀ ਅਤੇ ਰੋਦਾ ਤਾਂ ਮੇਰਾ ਹੀ ਸੀ ਅਤੇ ਉਹ ਆਉਂਦਾ ਮੈਂ ਬਹੁਤਾ ਹੀ ਥੱਕ ਗਿਆ ਸੀ ਅਤੇ ਉਹ ਵੇਖੋ ਲੰਮੇ ਪੈ ਨੇ ਲੈ ਵੀ ਧਮਦਾ ਸਾਹਿਬ ਹੀ ਲੰਮੇ ਪੈ ਹੋਏ ਨੇ। ਅੰਸ ਸਾਹਿਬ ਲੈ ਉਹ ਤਾਂ ਸੁੱਤਾ ਪਿਆ ਹੈ, ਇਹ ਤਾਂ ਸੁੱਤਾ ਪਿਆ ਲੈ, ਨਾ ਕੋਈ ਕੀਤਾ ਨਾ ਕੁਛ ਅਤੇ ਸੁੱਤੇ ਪਏ ਜਵਾਨ ਸਾਹਿਬ, ਮੈਨੂੰ ਪਤਾ ਜਾਗਣਾ ਪਿਆ। ਉੱਠ ਪੈ ਹੁਣ, ਤੂੰ ਆਉਂਦੇ ਲੰਮਾ ਪੈ ਗਿਆ। ਮੈਂ ਬੱਕਰੇ ਲਿਆ ਕੇ ਬੰਨੇ ਨੇ ਹੈ, ਉਹਨਾਂ ਨੂੰ ਦਵਾਈ ਘਰ ਦਿੱਤੀ ਇੱਕ ਵਾਰੀ, ਤੇ ਤੂੰ ਉੱਥੇ ਕੀਤਾ ਸੀ, ਤੂੰ ਆਉਣਾ ਮੈਂ ਥੱਕ ਗਿਆ। ਮੈਨੂੰ ਇੱਕ ਗੱਲ ਦੱਸ, ਕਿੰਨੇ ਘੰਟੇ ਦਾ ਸਫ਼ਰ ਸੀ? ਇੱਕ ਸਾਈਡ ਦਾ ਧੁੱਪ ਚ ਮੋਟਰਸਾਈਕਲ ਚਲਾਣੀ ਤੇ ਉਸ ਤੋਂ ਬਾਅਦ ਧੁੱਪ ਚ ਉਧਰ ਫਿਰਨਾ, ਅੱਛਾ, ਤੇ ਬੰਦਾ ਥੱਕੇ ਨਾ ਤੇ ਹੋਰ ਕੀ ਹੋਵੇ। ਅੱਛਾ ਤੂੰ ਚਲਾਈ ਤੇ ਮੈਂ ਕੀ ਮਗਰ ਭੱਜ ਗਿਆ, ਮੈਂ ਹੀ ਬੈਠਾ ਸੀ। ਬੱਕੇ ਲੱਗੇ ਨੇ ਚੰਗੇ ਤੇ ਕਮੈਂਟ ਭੇਜ ਦੋ ਦੱਸਿਆ ਤੇ ਓਕੇ ਗਾ, ਸਾਡੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤੇ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਓਕੇ ਹੋ ਗਿਆ, ਅੱਲਾ ਹਾਫਿਜ਼।